ਮੈਂ ਨਾ ਕੈਂਚੀ ਫੇਰਦਾ ਪਿਆ ਸੀ ਐਨੇ ਨਾ ਥੋੜੀ ਥੋੜੀ ਸਾਈਡ ਤੇ ਦਰੋ। ਅੱਛਾ ਆਪ ਹੀ ਕੈਂਚੀ ਫੇਰ ਰਿਹਾ ਸੀ? ਇਹ ਆਏ ਨੇ ਮਸ਼ੀਨ ਵਿੱਚ ਘਰ ਫੇਰਦੇ ਪ੍ਰੋਗਰਾਮ ਵਾੜਦਾ ਇਹਨਾਂ ਨੇ ਮੇਰਾ ਪ੍ਰੋ। ਅਲੀ ਸਾਹਿਬ ਹੋਰ ਸੁਣਾਓ, ਪਹਿਲੀ ਵਾਰੀ ਵਲੋਗ 'ਚ ਆਏ ਹੋ, ਕੋਈ ਦੱਸੋ ਆਪਣਾ ਇੰਟਰੋਡਕਸ਼ਨ, ਕਿੱਥੇ ਕੰਮ ਕਰ ਰਹੇ ਹੋ, ਕੈਸਾ ਜਾ ਰਿਹਾ ਸਾਰਾ? ਕੰਮ ਬੜਾ ਹੀ ਗੰਦਾ ਜਾ ਰਿਹਾ ਬੜਾ ਹੀ। ਜੀ ਅਸਲਾਮ ਅਲੈਕੁਮ, ਬਿਸਮਿਲਲਾਹਿ ਰਹਿਮਾਨ ਰਹੀਮ, ਵੈਲਕਮ ਬੈਕ ਟੂ ਵਲੋਗਸ ਬਾਰ ਯੂਟਿਊਬ ਚੈਨਲ। ਅਤੇ ਯਾਰ ਮੈਂ ਉਮੀਦ ਕਰ ਰਿਹਾ ਤੁਹਾਨੂੰ ਪਿਛਲੀ ਵੀਡੀਓ ਅੱਛੀ ਲੱਗੀ ਹੋਏਗੀ, ਪਿਛਲੀ ਵੀਡੀਓ 'ਤੇ ਬੜਾ ਮਜ਼ਾ ਆਇਆ ਹੋਏਗਾ ਤੁਹਾਨੂੰ। ਅਤੇ ਯਾਰ ਅਗਲੀ ਵੀਡੀਓ ਆਪਣੀ ਹੈਗੀ ਹੈ ਜੀ, ਸਪੋਰਟ ਕਰਦੇ ਰਿਹਾ ਕਰੋ, ਲਾਈਕ ਵਗੈਰਾ ਕਰਦੇ ਰਿਹਾ ਕਰੋ, ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਦੇ ਰਿਹਾ ਕਰੋ। ਉਮੀਦ ਕਰਨਾ ਕਿ ਅੱਗੇ ਆਉਣ ਵਾਲੀਆਂ ਵੀਡੀਓ 'ਚ ਤੁਹਾਨੂੰ ਮੈਂ ਹੋਰ ਮਤਲਬ ਕਿ ਇੰਨਾ ਸ਼ੁਗਰ ਲਗਾਵਾਂਗੇ ਅਸੀਂ, ਤੁਹਾਨੂੰ ਬਹੁਤ ਮਜ਼ਾ ਆਏਗਾ। ਅਰੇ ਕਹਿਣਾ ਕਿਆ ਚਾਹਤੇ ਹੋ? ਅਤੇ ਯਾਰ ਅੱਜ ਮੈਂ ਉੱਠਿਆ ਸੀ ਸੁਬਹਾ ਸੁਬਹਾ ਤਕਰੀਬਨ ਅਬੇ ਜਲਦੀ ਬੋਲ, 10:30-11 ਵਜੇ ਮੇਰੀ ਅੱਖ ਖੁੱਲੀ ਹੈ ਅਤੇ ਉਦੋਂ ਦਾ ਮੇਰਾ ਸ਼ਦੀਦ ਕਿਸਮ ਦਾ ਸਿਰ ਦਰਦ ਹੋਈ ਜਾ ਰਿਹਾ। ਹੁਣ ਮੈਂ ਗੋਲੀ ਖਾਧੀ ਹੈ, ਮੈਡੀਸਨ ਪੈਨਾਡੋਲ ਖਾ ਕੇ ਉੱਠਿਆ ਵਾਂ ਅਤੇ ਵੇਖਿਆ ਤਾਂ 12 ਵੱਜ ਗਏ ਨੇ। 12 ਵਜੇ ਆਪਾਂ ਕੰਮ 'ਤੇ ਨਿਕਲਣਾ ਹੁੰਦਾ ਅਤੇ ਮੇਰਾ ਐਡਾ ਕੁਛ ਸਿਰ ਦਰਦ ਹੋ ਰਿਹਾ, ਕੰਮ 'ਤੇ ਜਾਣ ਨੂੰ ਦਿਲ ਨਹੀਂ ਕਰ ਰਿਹਾ, ਲੇਕਿਨ ਕੀ ਕਹਿ ਸਕਦੇ ਹਾਂ, ਜਾਣਾ ਤਾਂ ਪੈਣਾ ਹੀ ਹੈ। ਹਿੰਮਤ ਕਰਕੇ ਉੱਠਨੇ ਆ, ਨਹਾਉਂਦੇ ਧੋਂਦੇ ਹਾਂ ਅਤੇ ਵੇਖਦੇ ਹਾਂ ਅੱਜ ਦਾ ਕੀ ਸ਼ੁਗਲ ਮੇਲਾ ਲੱਗਦਾ ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਕਲਿੱਪ ਵਿੱਚ। ਦੁਆ ਕਰੋ ਯਾਰ ਸਿਰ ਦਰਦ ਸਹੀ ਹੋਏ, ਬਲਕਿ ਜਿੰਦੇ ਤੀਕਰ ਤੁਹਾਡੇ ਕੋਲ ਵੀਡੀਓ ਆਉਣੀ ਹੈ ਸਿਰ ਦਰਦ 'ਤੇ, ਅੱਲਾਹ ਕੈਦ ਕਰੇ ਯਾਰ। ਚਲੋ ਨਹਾਉਂਦੇ ਧੋਂਦੇ ਹਾਂ ਅਤੇ ਨਿਕਲਦੇ ਹਾਂ, ਅੱਜ ਵੇਖਦੇ ਹਾਂ ਕੀ ਸ਼ੁਗਲ ਮੇਲਾ ਹੁੰਦਾ ਅਤੇ ਓਕੇ। A few moments later. ਅਤੇ ਯਾਰ ਮੈਂ ਤੁਹਾਨੂੰ ਇੱਕ ਚੀਜ਼ ਬਹਾਨਾ ਹੋਣਾ, ਮੇਰੇ ਤਕਰੀਬਨ ਸਾਰੇ ਕਬੂਤਰ ਉੱਤੇ ਹੀ ਰਹਿੰਦੇ ਨੇ, ਉੱਤੇ ਹੀ ਖਾਂਦੇ ਪੀਂਦੇ ਨੇ, ਸਾਰਾ ਕੁਛ ਉੱਤੇ ਰਹਿੰਦੇ ਨੇ। ਇੱਕ ਜੋੜਾ ਹੈਗਾ, ਪਤਾ ਨਹੀਂ ਉਹਨੂੰ ਕੀ ਸੁਝਿਆ ਕੀ ਕਰਦਾ, ਥੱਲੇ ਆ ਕੇ ਰਹਿਣ ਲੱਗ ਗਿਆ। ਤੁਹਾਨੂੰ ਬਹਾਨਾ, ਇਹ ਚੈੱਕ ਕਰੋ, ਇਹ ਬੱਚਾ, ਇਹਨੇ ਪਿਛਲੀ ਵਾਰੀ ਵੀ ਇੱਥੇ ਹੀ ਆਂਡੇ ਲਾਏ ਸੀ, ਇਸ ਵਾਰੀ ਵੀ ਇੱਥੇ ਹੀ ਆਂਡੇ ਲਾ ਰਿਹਾ ਅਤੇ ਇਹ ਇਸ ਟਾਈਮ ਅੰਡਿਆਂ 'ਤੇ ਬੈਠਾ ਹੋਇਆ। ਪਤਾ ਨਹੀਂ ਇਹਨੂੰ ਕੀ ਰੋਲਾ ਹੈਗਾ, ਪਿਛਲੀ ਵਾਰੀ ਵੀ ਇਹਨੇ ਇੱਥੇ ਹੀ ਆਂਡੇ ਦੇ ਰਿਹਾ ਸੀ, ਇਸ ਦਫ਼ਾ ਵੀ ਇੱਥੇ ਹੀ ਬੈਠਾ। ਅਤੇ ਯਾਰ ਇਹਦਾ ਅਗਰ ਕੋਈ ਹੱਲ ਹੈ ਤਾਂ ਦੱਸੋ, ਪਿਆਰ ਵਾਲਾ ਹੱਲ ਦੱਸਣਾ ਕੋਈ, ਜਿਹੜਾ ਉਹਨੂੰ ਵੀ ਤਕਲੀਫ਼ ਨਾ ਹੋਵੇ ਅਤੇ ਮੈਨੂੰ ਵੀ ਨਾ ਹੋਵੇ। ਅਤੇ ਬਸ ਇਹੀ ਤੁਹਾਨੂੰ ਆਉਣਾ ਸੀ, ਮਿਲਦੇ ਹਾਂ ਅਗਲੇ ਕਲਿੱਪ ਵਿੱਚ, ਤੁਹਾਨੂੰ ਉਮੀਦ ਕਰਨਾ ਇਸ ਵਲੋਗ 'ਚ ਵੀ ਮਜ਼ਾ ਆਏਗਾ ਅਤੇ ਚੱਲਦੇ ਹਾਂ ਆਪਾਂ ਨਹਾ ਧੋ ਕੇ। ਹਾਂਜੀ ਅਤੇ ਯਾਰ ਨਹਾ ਧੋ ਕੇ ਆਪਾਂ ਵਿਹਲੇ ਹੋ ਗਏ ਹਾਂ ਅਤੇ ਇਸ ਟਾਈਮ ਮੇਰਾ ਸਿਰ ਬਹੁਤ ਜ਼ਿਆਦਾ ਦਰਦ ਹੋ ਰਿਹਾ, ਬੁਖਾਰ ਵੀ ਮਹਿਸੂਸ ਹੋ ਰਿਹਾ, ਲੇਕਿਨ ਕੋਈ ਨਹੀਂ, ਲੈਪਟੋਪ ਆਪਣਾ ਉੱਥੇ ਔਫਿਸ 'ਚ ਪਿਆ, ਨਹੀਂ ਤਾਂ ਮੈਂ ਛੁੱਟੀ ਅਪਲਾਈ ਕਰ ਦੇਣੀ ਸੀ ਅੱਜ ਦੀ। ਕੋਈ ਨਹੀਂ, ਚੱਲਦੇ ਹਾਂ ਉੱਥੇ ਅਤੇ ਵੇਖਦੇ ਹਾਂ ਕੀ ਸੀਨ ਹੈ, ਬੋਲਿਆ ਵੀ ਨਹੀਂ ਜਾ ਰਿਹਾ ਅਤੇ ਚੱਲਦੇ ਹਾਂ ਹੁਣ ਔਫਿਸ 'ਚ ਅਤੇ ਮਿਲਦੇ ਹਾਂ ਤੁਹਾਨੂੰ ਬਾਅਦ 'ਚ ਅਗਲੇ ਕਲਿੱਪ ਵਿੱਚ। A few inches later. ਹਾਂਜੀ ਅਸਲਾਮ ਅਲੈਕੁਮ ਜਨਾਬ, ਕੀ ਹਾਲ ਹੈ ਯਾਰ? ਮੇਰੀ ਇਸ ਟਾਈਮ ਤਬੀਅਤ ਬਹੁਤ ਡਾਊਨ ਹੋ ਰਹੀ ਹੈ ਅਤੇ ਮੈਂ ਸੋਚਿਆ ਚਲੋ ਛੇਤੀ ਛੇਤੀ ਵਲੋਗ ਐਂਡ ਕਰ ਦਈਏ ਅਤੇ ਔਫਿਸ ਤੋਂ ਮੈਂ ਆ ਗਿਆ ਸੀ ਕੰਮ ਤੋਂ ਛੇਤੀ ਟਾਈਮ ਨਾਲ ਹੀ ਅਤੇ ਅੱਜ ਅਲੀ ਬਈ ਸਾਡੇ ਨਾਲ ਬੈਠਾ ਹੋਇਆ ਹੈ, ਸਾਡਾ ਯਾਰ ਹੈਗਾ ਅਲੀ। ਪਹਿਲੀ ਵਾਰੀ ਵਲੋਗ 'ਚ ਆ ਰਿਹਾ ਨਾ ਬਈ? ਇਹ ਪਹਿਲੀ ਵਾਰੀ ਵਲੋਗ 'ਚ ਆ ਰਿਹਾ ਅਤੇ ਇਹਨੇ ਗੰਜ ਕਰਾਈ ਹੈ, ਇਹਨੂੰ ਪੁੱਛਦੇ ਹਾਂ ਕਿਉਂ ਕਰਾਈਏ, ਕੀ ਵਜ੍ਹਾ ਬਣੀ ਹੈ। ਸਲਾਮ ਅਲੈਕੁਮ ਉਸਤਾਦ ਜੀ, ਕੀ ਹਾਲ ਚਾਲ ਹੈ? ਅਲੀ ਬਈ ਤੁਸੀਂ ਸੁਣਾਓ ਕੀ ਹਾਲ ਹੈ? ਤੁਸੀਂ ਬਈ ਸੱਪ ਲੀਆਂ ਗੇਮਾਂ ਖੇਲੀ ਆ ਰਹੇ ਹੋ ਹੈਂ? ਤੇ ਅਲੀ ਬਈ ਨੂੰ ਪੁੱਛਦੇ ਯਾਰ ਇਹਨੂੰ ਕੀ ਬਣਿਆ ਅੱਜ? ਅਲੀ ਬਈ ਦੱਸੋ ਅੱਜ ਕਿਉਂ ਤੁਸੀਂ ਇਹ ਕਰਾਈਏ? ਯਾਰ ਮੈਂ ਨਾ ਕੁਰਸੀ ਤੇ ਬੈਠਾ ਸੀ ਮਾਮ 'ਚ। ਅੱਛਾ। ਤੇ ਮੈਂ ਨਾ ਕੈਂਚੀ ਫੇਰਦਾ ਪਿਆ ਸੀ ਐਨੇ ਨਾ ਥੋੜੀ ਥੋੜੀ ਸਾਈਡ ਤੇ ਦਰੋ। ਅੱਛਾ, ਆਪ ਹੀ ਕੈਂਚੀ ਫੇਰ ਰਿਹਾ ਸੀ? ਇਹ ਆਏ ਨੇ ਮਸ਼ੀਨ ਵਿੱਚ ਘਰ ਫੇਰਦੇ, ਉਹ ਫਿਰ ਟਿੰਡ ਕਰਾਉਣੀ ਪਈ। ਇਹ ਸੁਣ ਲਓ ਗੱਲ, ਪੰਗੇ ਦੇ ਰਿਹਾ ਤੇ ਇਹਨਾਂ ਨੇ ਆ ਕੇ ਮਸ਼ੀਨ ਫੇਰਤੀ ਹੈ। ਇੱਧਰ ਵੇਖੋ ਯਾਰ, ਕਿਉਂ ਉਹਨੇ ਨਾਲ ਕੀਤਾ ਬਈ ਨਾਲ ਤੁਸੀਂ ਐਡਾ ਮਾੜਾ? ਮੈਂ ਕਿਹਾ ਬਾਈ ਕੈਂਚੀ ਨਾ ਕਰ ਰਿਹਾ ਯਾਰ, ਫਿਰ ਅਸੀਂ ਮਸ਼ੀਨ ਨਾਲ ਬਿਹਤਰੀਨ ਕਰ ਦਈਏ ਤੇਰੇ ਸਾਹ। ਤੁਸੀਂ ਪੂਰਾ ਹੀ ਮੋਨਤਾ ਉਹਨੂੰ ਯਾਰ, ਪੂਰਾ ਹੀ ਇਹ ਵੱਧ ਕਰਤਾ ਬਾਈ ਨੇ, ਕਿਹਾ ਚਲੋ ਤੇ ਯਾਰ ਤੁਹਾਡਾ ਬਾਈ ਮਿਹਨਤ ਕਾਹਤੋਂ ਕਰੇਗਾ ਫਿਰ? ਤੁਹਾਨੂੰ ਤਰਸ ਨਹੀਂ ਆਇਆ? ਨਹੀਂ ਨਹੀਂ ਪੋਲਾ ਵੀ ਨਹੀਂ। ਮੈਂ ਕਿਹਾ ਬਾਈ ਸਾਡਾ ਮਿਹਨਤ ਕਰ ਰਿਹਾ ਯਾਰ, ਅਸੀਂ ਕਾਹਤੇ ਵਾਸਤੇ ਇਹਨਾਂ ਨੂੰ ਆਉਂਦਾ ਹੀ ਨਹੀਂ ਯਾਰ। ਤੇ ਬਾਈ ਤੁਹਾਨੂੰ ਦੁੱਖ ਨਹੀਂ ਹੋ ਰਿਹਾ? ਦੁੱਖ ਬੜਾ ਹੋ ਰਿਹਾ ਯਾਰ।
ਭਾਈ ਦੇ 4-5 ਮਹੀਨੇ ਹੁਣ ਪੱਕੇ ਨੇ ਹਾਂਜੀ ਯਾਰ ਟੋਪੀ ਟੂਪੀ ਲਿਆ ਕਰ ਕੋਈ ਟੋਪੀ ਦਿੰਦਾ ਹੀ ਨਹੀਂ ਕੋਈ ਦੋ ਲਿੱਤੀਆਂ ਸੀ ਮੁੰਡੇ ਲੈ ਕੇ ਖੋ ਗਏ ਮੈਂ ਲੈਣੀ ਨਹੀਂ ਹੁਣ ਮੈਂ ਦੇ ਦਿਆਂ ਦੇ ਵੇਲ ਨਹੀਂ ਦੇ ਸਮਝ ਰਹੇ ਹੋ ਸਮਝ ਰਹੇ ਹੋ ਅਲੀ ਭਾਈ ਨੇ ਬਣਾਉਂਦਾ ਵੀ ਲਿਆ ਮੈਨੂੰ ਲੱਗਦਾ ਉਹ ਵਾਪਸ ਆਉਣ ਦੀ ਖੁਸ਼ੀ ਗੰਜ ਕਰਾਈ ਹੈ ਯਾਰ ਬੜਾ ਸੋਹਣਾ ਲੱਗਣ ਦਿਆ ਸਹੀ ਗੱਲ ਏ ਬਹੁਤ ਸੋਹਣਾ ਲੱਗਣ ਦਿਆ ਹਾਂ ਮੈਂ ਘਰ ਜਾ ਕੇ ਵੇਖਾਂਗਾ ਇੱਕ ਵਾਰੀ ਫੇਰ ਆਪਣਾ ਆਓ ਘਰ ਜਾ ਕੇ ਵੇਖੀ ਬੜਾ ਸੋਹਣਾ ਲੱਗਣ ਦਿਆ ਹੈ ਨਾ ਦਲੀਪ ਭਾਈ ਹਾਂਜੀ ਐਸੀ ਭਾਈ ਪਿਆਰਾ ਲੱਗ ਹਾਂ ਓ ਮਾਈ ਗਾਡ ਪਤਾ ਲੱਗਿਆ ਵਾਲ ਆਏ ਨੇ ਦਲੀਪ ਸਾਹਿਬ ਨੇ ਫੇਰ ਫੁਰੀ ਫੇਰੀ ਦਰਅਸਲ ਕੀਤੀ ਕਿ ਦੇਣਾ ਫਿਰ ਪਿਆਰਾ ਤਾਂ ਲੱਗਣਾ ਹੀ ਲੱਗਣਾ ਆ ਭਾਈ ਦਲੀਪ ਨੇ ਕੀਤੀ ਏ ਪਿਆਰਾ ਤਾਂ ਲੱਗਣਾ ਹੀ ਲੱਗਣਾ ਉਹਨੇ ਕੋਈ ਸੋਚ ਕੇ ਹੀ ਇਹਨੂੰ ਕੈਂਚੀ ਫੇਰੀ ਏ ਹਾਂਜੀ ਸਾਡਾ ਭਰਾ ਪਿਆਰਾ ਲੱਗੇਗਾ ਫਿਰ ਟੋਪੀ ਟੂਪੀ ਲੈ ਕੇ ਰੱਖਿਆ ਕਰ 24 ਘੰਟੇ ਟੋਪੀ ਲੈ ਕੇ ਰੱਖਿਆ ਫਿਰ ਵਾਲ ਮਹਿੰਗੇ ਹੋਣਗੇ ਯਾਰ ਪਹਿਲਾਂ ਕੀ ਇਹ ਫੇਰ ਮਹਿੰਗੇ ਕਿੱਥੋਂ ਹੋਣਗੇ ਵਾਲ ਸਿੱਧੇ ਹੋਣਗੇ ਟੋਪੀ ਨਾਲ ਗੰਜ ਕਰਾ ਲਈ ਬੜਾ ਭੈੜਾ ਲੱਗਣ ਦੇ ਤੂੰ ਵਾਕਈ ਸਮਾਨ ਭੈੜਾ ਲੱਗ ਰਿਹਾ ਭੈੜਾ ਲੱਗ ਰਿਹਾ ਲੇਕਿਨ ਹੁਣ ਤੇ ਅੱਲਾ ਖੈਰ ਕਰੇ ਵਾਲ ਆ ਗਏ ਨੇ ਦੁਕਾਨ ਚ ਕਹਿੰਦੇ ਆਇਓ ਤੁਹਾਡੀ ਗੰਜ ਕਰੀਏ ਓਏ ਅਸੀਂ ਸੱਚਨਾ ਹੋਸ਼ ਹੈਗੇ ਨੀਂਦ ਸਾਨੂੰ ਆਈ ਸੀ ਚਲੋ ਅੱਲਾ ਖੈਰ ਕਰੇ ਮਿਲਨੇ ਆ ਯਾਰ ਅਗਲੇ ਦੋ ਚਾਰ ਬਸ ਇੰਨਾ ਕਿਸੀ ਕਿਉਂਕਿ ਮੇਰੇ ਜਿੰਮ ਚ ਨਹੀਂ ਆਇਆ ਪੂਰਾ ਵਲੋਗ ਬਣਾਉਣ ਦੀ ਬਹੁਤ ਬੁਖਾਰ ਚੜਿਆ ਹੋਇਆ ਸਿਰ ਦਰਦ ਹੋ ਰਿਹਾ ਅਤੇ ਅਗਲੇ ਵਲੋਗ 'ਚ ਮਿਲਨੇ ਆ ਅੱਲਾ ਹਾਫਿਜ਼